वेलकम बैक टू ऑल माई व्यूअर्स ऑन माई यूट्यूब चैनल जस्ट टू वेट फॉर ब्राइट फ्यूचर। टुडे वी आर कंटिन्यूज फ्रॉम टू द न्यू चैप्टर ऑफ द स्विक्स पार्ट। दिस इज द सेकेंड चैप्टर ऑफ द स्विक्स पार्ट। नेम इज भारतीय लोकतंत्र का स्वरूप भाग पहला, इंडियन डेमोक्रेसी एट वर्क। फॉर फर्स्ट क्लास 10th क्लास का स्विक्स पार्ट का है टॉपिक। इस सैशन असी गल करांगे भी किस तरीके भारतीय लोकतंत्र जिहड़ा वा उन्हों स्टैबलिश किया गया तो वह की चेंजिज़ आईया असी की चीज़ा ये देखिया तो हूँ वो की चेंजा आईया ने वो बारे असं डिस्कस करांगे। ये नाल ही ये क्वेश्चन आंसर करांगे तो सारे बच्चों ने वीडियो लास्ट तक देखनी है तो क्वेश्चन आंसर अपने कॉपी के उत्ते नोट डाउन कर लेना वा। स्टार्ट करते हैं सैशन। पहला जो है वैरी शॉर्ट क्वेश्चन आंसर ने। फस्ट है लोकतंत्र तो तुम की समझते हो, जो लोकतंत्र हों का मतलब की है। उत्तर है लिंकन के अनुसार लोकतंत्र लोगों के राही शासन हुंदा है। भी लिंकन जिहड़े इब्राहिम लिंकन सीगे अमेरिका के राष्ट्रपति 16th, उन्होंने दस्सिया भी ये लोगों का तो लोगों लई तो लोगों राही ही शासन किया जाता वा, उन्हें लोकतंत्र कहा जाता वा। भारत लोकतंत्र की स्थिति की है, भारत एक अप्रतख लोकतंत्र है, जाने के अप्रतख का मतलब भी इतने वोट्स कीतियां जांदियां ने, तां करके इहनूं की कहिंदा अप्रतख लोकतंत्र कहा जाता वा। तीजा है भारतीय लोकतंत्र की एक विशेषता दसो, ये की विशेषता है। पहला है भारतीय लोकतंत्री संविधान ज नागरिकां नूं समाजिक राजनीतिक अते आर्थिक समानता दे अधिकार जां बालक वोट दा अधिकार जां संयुक्त चोण प्रणाली दा प्रबंध, ये सारे सानू की ने एक विशेषता दसियां गईयां ने। चौथा है चोणां विधियां किन्ने प्रकार दीयां हुंदियां हन। चोण प्रक्रिया दो तरह दी हुंदी है, प्रत्यक्ष चोण प्रणाली अते अप्रत्यक्ष चोण प्रणाली। पंजवा है लोकमत तो की तुहाडा की भाव है, लोकमत तो साडा भाव जनता दी राय जां मत तो है। अगे है लोकतंत्र का निर्माण के प्रगटावे लिए एक साधन वर्णन करो, उत्तर है चोण विधान मंडल, सिक्ख्या संस्थावां, एस जा समाचार पत्र। सतवें है समर्थ लोकमत लई की रुकावटां हुंदियां हन, उत्तर है गरीबी, अज्ञानता, अनपढ़ नागरिक आदि। अठवां है साडी राष्ट्रीय कांग्रेस का जन्म कदों अते किस दी अगवाई हेठ होया, उत्तर है भारतीय राष्ट्रीय कांग्रेस की स्थापना 1885 ईस्वी में हुई। इसका जन्म एक अंग्रेजी अधिकारी मास्टर एयू ह्यूम अते होरां देश भगतां नेतावां की अगवाई में होया। नौवां है श्रोमणी अकाली दल का जन्म कदों अते किहड़े किन्ने नेतावां की अगवाई हेठ होया, उत्तर है श्रोमणी अकाली दल का जन्म 1920 दे विच मास्टर तारा सिंह अते बाबा खड़क सिंह दे यतना नाल होया। अगे है शॉर्ट क्वेश्चन आंसर, ये दसना है भारत के धर्म निरपेक्षता, श्रोमणी अकाली दल दी मुख्य विचारधारावां, भारत के किसी एक राष्ट्रीय दल की संखेप नोट लिखो, तो साडी राष्ट्रीय कांग्रेस की विचारधारा, तो भारतीय जनता पार्टी की मूल विचारधारा, राष्ट्रीय भारतीय कम्यूनिस्ट पार्टी के मुख्य सिद्धांत, जनता दल के संयुक्त मोर्चे भूमिका। उत्तर है भारत एक धर्म निरपेख राज, भारत एक धर्म निरपेख राज है क्योंकि भारत के किसी भी धर्म के राज धर्म प्रवान नहीं किया गया। श्रोमणी अकाली दल का मुख्य विचार जाने कि भारत के कोई भी एक धर्म नहीं फॉलो किया जाता, जोड़े मर्जी धर्म असं फॉलो कर सकते हैं। श्रोमणी अकाली दल बारे दसना वा गुरद्वारा का प्रबंधन सुधार से उन्होंने सेवा संभाल करनी, अनपढ़ता छुआछूत और जाति भेदभाव को दूर करना। अगे है सिखां विच ये विश्वास बनाई रखना कि उन्हां दे पंथ अलग अते आजाद है। चौथा है गरीबी, कमी, भुखमरी नूं दूर करना, आर्थिक प्रबंधन नूं वधेरे न्यायकारी बनाउणा अते गरीबी अते अमीरी दा फर्क नूं दूर करना। ईडी है भारतीय जनता पार्टी का गठन 6 अप्रैल 1980 नूं होया अते श्री अटल बिहारी वाजपेई की सर्वसम्मति नाल इस पार्टी का प्रधान चुनिया गया। इस पार्टी की चोण निशान कमल का फुल है, अज भी यह दल भारतीय राजनीति दे विच बड़ा सरगर्म है। इस दल दीयां नीतियां अते प्रोग्राम का वर्णन इस तरह है, धारा 370 नूं हटाउणा, समान सिविल कानून नूं लागू करना, खेतीबाड़ी नूं पहल करना, बेरोजगारी नूं दूर करना, लोकतंत्र नूं मजबूत बनाउणा। भारतीय राष्ट्रीय कांग्रेस दीयां की विचारधारावां हन, धर्म निरपेख अते समाजवादी राष्ट्र की स्थापना, गुट निरपेखता, उद्योगिक खेतर दे विच सुधार, खेती का आधुनिकरण। अगे है भारतीय जनता पार्टी के मूल विचारधारावां, समान सिविल कोड धारा 1970 नूं समाप्त करना, गरीबी अते बेरोजगारी नूं समाप्त करना, गुट निरपेखता की विदेश नीति।
ਭਾਰਤੀ ਕਮਿਊਨਿਸਟ ਪਾਰਟੀ ਦਾ ਮੂਲ ਸਿਧਾਂਤ ਇਹ ਦਲ ਲੇਨ ਅਤੇ ਕਾਰਨਲ ਮਾਰਕਸ ਦੇ ਵਿਚਾਰਧਾਰਾ ਤੋਂ ਪ੍ਰਭਾਵਿਤ ਹੈ। ਇਹ ਦਲ ਚਾਹੁੰਦਾ ਹੈ ਕਿ ਕਿਰਤ ਦਾ ਉਧਾਰੀ ਹੋਵੇ ਅਤੇ ਸੱਤਾ ਦੇ ਵਿੱਚ ਉਸਦੀ ਭਾਈਵਾਲੀ ਹੋਵੇ। ਖੱਖਾ ਹੈ ਜਨਤਾ ਦਲ ਦੇ ਵਿੱਚ ਸੰਯੁਕਤ ਮੋਰਚੇ ਵਿੱਚ ਭੂਮਿਕਾ। ਜਨਤਾ ਦਲ ਨੇ 1979 ਦੇ ਵਿੱਚ ਹੋਰਾਂ ਦਲਾਂ ਨਾਲ ਮਿਲ ਕੇ ਕੇਂਦਰ ਦੇ ਵਿੱਚ ਆਪਣੀ ਸਰਕਾਰ ਬਣਾਈ। ਸੰਯੁਕਤ ਮੋਰਚੇ ਦੀ ਇਸ ਸਰਕਾਰ ਦੇ ਨੇਤਾ ਸ਼੍ਰੀ ਵੀ ਕੇ ਸਿੰਘ ਸਨ ਜਿਹੜੇ ਪ੍ਰਧਾਨ ਮੰਤਰੀ ਬਣੇ। 7 ਅਗਸਤ 1990 ਵਿੱਚ ਉਹਨਾਂ ਮੰਡਲ ਆਯੋਗ ਦੀਆਂ ਸਿਫਾਰਸ਼ਾਂ ਅਨੁਸਾਰ 27% ਸਥਾਨ ਪਿਛੜੀ ਸ਼੍ਰੇਣੀਆਂ ਦੇ ਲਈ ਰਾਖਵੇਂ ਕਰਨ ਦੀ ਘੋਸ਼ਣਾ ਕੀਤੀ। ਪਰ ਇਸ ਘੋਸ਼ਣਾ ਦਾ ਭਿਅੰਕਰ ਪ੍ਰਕਿਰਿਆ ਹੋਈ ਅਤੇ ਪੂਰੇ ਦੇਸ਼ ਦੇ ਵਿੱਚ ਵਿਆਪੀ ਅੰਦੋਲਨ ਛਿੜ ਗਿਆ। ਸਿੱਟੇ ਵਜੋਂ ਬੀਬੀ ਸਿੰਘ ਦੀ ਸਰਕਾਰ ਨੇ ਅਸਤੀਫਾ ਦਿੱਤਾ ਅਤੇ ਰਾਸ਼ਟਰੀ ਮੋਰਚੇ ਦੇ ਭੰਗ ਹੋ ਗਿਆ। ਤੀਜਾ ਹੈ ਹੇਠ ਲਿਖੇ ਪ੍ਰਸ਼ਨ ਉੱਤਰ ਨੂੰ 50 ਤੇ 60 ਸ਼ਬਦਾਂ ਵਿੱਚ ਲਿਖਣਾ ਹੈ। ਸ਼ੋਰਟ ਕੁਐਸਚਨ ਨੇ ਪਹਿਲਾ ਹੈ ਲੋਕਤੰਤਰ ਦੀ ਚੋਣ ਵਿਧੀ ਪ੍ਰਕਿਰਿਆ ਨੂੰ ਸੰਖੇਪ ਵੇਰਵਾ ਦਿਓ। ਉੱਤਰ ਹੈ ਚੋਣ ਪ੍ਰਕਿਰਿਆ ਦੇ ਵੱਖ ਵੱਖ ਸਟੇਜਾਂ ਇਸ ਪ੍ਰਕਾਰ ਹਨ। ਪਹਿਲਾ ਹੈ ਉਮੀਦਵਾਰ ਦੀ ਚੋਣ। ਚੋਣਾਂ ਤੋਂ ਪਹਿਲਾਂ ਵਿਭਿੰਨ ਰਾਜਨੀਤਿਕ ਦਲ ਅਤੇ ਆਪਣੇ ਆਪਣੇ ਉਮੀਦਵਾਰ ਚੁਣੇ ਜਾਂਦੇ ਹਨ। ਅਤੇ ਦੂਜਾ ਹੈ ਨਾਮਜ਼ਦਗੀ ਪੱਤਰ ਦਾਖਲ ਕਰਨਾ। ਉਮੀਦਵਾਰਾਂ ਦੀ ਚੋਣ ਤੋਂ ਬਾਅਦ ਉਹਨਾਂ ਨੂੰ ਆਪਣੀ ਨਾਮਜ਼ਦਗੀ ਪੱਤਰ ਦਾਖਲ ਕਰਨਾ ਪੈਂਦਾ ਹੈ ਅਤੇ ਨਾਮਜ਼ਦਗੀ ਪੱਤਰ ਦਾਖਲ ਕਰਨ ਦੀ ਅੰਤਿਮ ਤਾਰੀਖ ਘੋਸ਼ਿਤ ਕੀਤੀ ਜਾਂਦੀ ਹੈ। ਇਸ ਤੋਂ ਬਾਅਦ ਨਾਮਜ਼ਦਗੀ ਪੱਤਰ ਨੂੰ ਜਾਂਚ ਪੜਤਾਲ ਕੀਤੀ ਜਾਂਦੀ ਹੈ। ਜੇ ਕੋਈ ਉਮੀਦਵਾਰ ਆਪਣਾ ਇੱਕ ਨਾਂ ਵਾਪਸ ਲੈਣਾ ਚਾਹੁੰਦਾ ਹੈ ਤਾਂ ਉਹ ਨਿਸ਼ਚਿਤ ਸਮੇਂ ਤੋਂ ਅਜਿਹਾ ਕਰ ਸਕਦਾ ਹੈ। ਤੀਜਾ ਹੈ ਚੋਣ ਪ੍ਰਕਿਰਿਆ। ਚੋਣ ਪ੍ਰਕਿਰਿਆ ਦਾ ਅਗਲਾ ਚਰਨ ਚੋਣ ਮੁਹਿੰਮ ਹੁੰਦਾ ਹੈ। ਇਸ ਦੇ ਲਈ ਪੋਸਟਰ ਲਗਾਉਣਾ, ਸਭਾਵਾਂ ਕਰਨੀਆਂ, ਭਾਸ਼ਣ ਦੇਣਾ, ਜਲੂਸ ਕੱਢਣਾ ਜਾਂ ਆਦਿ ਕਾਰਜ ਕੀਤੇ ਜਾਂਦੇ ਹਨ। ਚੌਥਾ ਹੈ ਮਤਦਾਨ। ਨਿਸ਼ਚਿਤ ਸਮੇਂ 'ਤੇ ਮਤਦਾਨ ਹੁੰਦਾ ਹੈ। ਮਤਦਾਨ ਕੇਂਦਰ 'ਤੇ ਜਾਂਦੇ ਹਨ ਅਤੇ ਗੁਪਤ ਮਤਦਾਨ ਦੁਆਰਾ ਆਪਣਾ ਮਤ ਦਾ ਅਧਿਕਾਰ ਦੀ ਵਰਤੋਂ ਕਰਦੇ ਹਨ। ਪੰਜਵਾਂ ਹੈ ਮਤਗਣਨਾ। ਮਤਦਾਨ ਸਮਾਪਤ ਹੋਣ 'ਤੇ ਮਤਾਂ ਦੀ ਗਿਣਤੀ ਕੀਤੀ ਜਾਂਦੀ ਹੈ। ਜਿਸ ਉਮੀਦਵਾਰ ਨੂੰ ਸਭ ਤੋਂ ਵੱਧ ਮਤ ਪ੍ਰਾਪਤ ਹੁੰਦੇ ਹਨ ਉਸ ਨੂੰ ਚੁਣਿਆ ਗਿਆ ਘੋਸ਼ਿਤ ਕਰ ਦਿੱਤਾ ਜਾਂਦਾ ਹੈ। ਇਸ ਤਰ੍ਹਾਂ ਚੋਣ ਪ੍ਰਕਿਰਿਆ ਸਮਾਪਤ ਹੋ ਜਾਂਦੀ ਹੈ। ਅੱਗੇ ਦੂਜਾ ਹੈ ਭਾਰਤੀ ਚੋਣ ਆਯੋਗ ਨੂੰ ਸੰਗਠਿਤ ਜਾਂ ਕਾਰਜ ਦੱਸੋ। ਉੱਤਰ ਸੁਤੰਤਰ ਨਿਰਪੱਖ ਚੋਣਾਂ ਕਰਵਾਉਣ ਦਾ ਇੱਕ ਚੋਣ ਕਮਿਸ਼ਨਰ ਦੀ ਵਿਵਸਥਾ ਕੀਤੀ ਜਾਂਦੀ ਹੈ ਜਿਸ ਵਿੱਚ ਇੱਕ ਮੁੱਖ ਕਮਿਸ਼ਨਰ ਅਤੇ ਹੋਰ ਦੋ ਹੋਰ ਚੋਣ ਕਮਿਸ਼ਨਰ ਹਨ। ਇਹਨਾਂ ਦੀ ਨਿਯੁਕਤੀ 6 ਸਾਲ ਲਈ ਕੀਤੀ ਜਾਂਦੀ ਹੈ। ਚੋਣ ਕਮਿਸ਼ਨਰਾਂ ਦੀ ਸੇਵਾ ਸ਼ਰਤਾਂ ਕਾਰਜਾਂ ਪ੍ਰਣਾਲੀ ਸੰਸਦ ਦੁਆਰਾ ਬਣਾਏ ਗਏ ਕਾਨੂੰਨਾਂ ਅਨੁਸਾਰ ਰਾਸ਼ਟਰਪਤੀ ਦੁਆਰਾ ਨਿਸ਼ਚਿਤ ਕੀਤੀ ਜਾਂਦੀ ਹੈ। ਵਰਤਮਾਨ ਸਮੇਂ ਵਿੱਚ ਸ਼੍ਰੀ NR ਗੋਪਾਲ ਸਵਾਮੀ ਮੁੱਖ ਚੋਣ ਕਮਿਸ਼ਨਰ ਅਤੇ ਦੋ ਹੋਰ ਚੋਣ ਕਮਿਸ਼ਨਰ ਹਨ। ਭਾਰਤੀ ਚੋਣ ਕਮਿਸ਼ਨਰ ਹੇਠ ਲਿਖੇ ਮੁੱਖ ਕਾਰਜ ਹਨ। ਪਹਿਲਾ ਹੈ ਮਤਦਾਤਾ ਦੀ ਸੂਚੀ ਤਿਆਰ ਕਰਨਾ। ਚੋਣਾਂ ਦਾ ਸੰਚਾਲਨ ਅਤੇ ਨਿਰਦੇਸ਼ਨ ਅਤੇ ਨਿਯੰਤ੍ਰਿਤ ਕਰਨਾ। ਤੀਜਾ ਹੈ ਸੰਸਦ ਅਤੇ ਰਾਸ਼ਟਰ ਵਿਧਾਨ ਮੰਡਲ ਦੀਆਂ ਚੋਣਾਂ ਦਾ ਪ੍ਰਬੰਧ ਕਰਨਾ। ਰਾਸ਼ਟਰਪਤੀ ਅਤੇ ਉਪ ਰਾਸ਼ਟਰਪਤੀ ਚੋਣਾਂ ਦਾ ਪ੍ਰਬੰਧ ਕਰਨਾ। ਪੰਜਵਾਂ ਹੈ ਰਾਜਨੀਤਿਕ ਦਲਾਂ ਦੀ ਰਜਿਸਟ੍ਰੇਸ਼ਨ ਕਰਾਉਣਾ ਅਤੇ ਮਾਨਤਾਵਾਂ ਦੇਣਾ। ਤੀਜਾ ਹੈ ਲੋਕਮਤ ਦੀ ਕੀ ਭੂਮਿਕਾ ਹੈ। ਲੋਕਮਤ ਜਨਮਤ ਲੋਕਤੰਤਰੀ ਸਰਕਾਰ ਦੀ ਆਤਮਾ ਹੁੰਦਾ ਹੈ ਕਿਉਂਕਿ ਲੋਕਤੰਤਰੀ ਸਰਕਾਰ ਆਪਣੀ ਸ਼ਕਤੀ ਜਨਮਤ ਤੋਂ ਹੀ ਪ੍ਰਾਪਤ ਕਰਦੀ ਹੈ। ਜਿਹੜੇ ਸਰਕਾਰ ਦਾ ਹਮੇਸ਼ਾ ਇਹੀ ਯਤਨ ਰਹਿੰਦਾ ਹੈ ਕਿ ਲੋਕਮਤ ਉਹਨਾਂ ਦੇ ਪੱਖ ਵਿੱਚ ਹੋਵੇ। ਇਸ ਤੋਂ ਛੁੱਟ ਲੋਕਤੰਤਰ ਲੋਕਾਂ ਦਾ ਰਾਜ ਹੁੰਦਾ ਹੈ। ਜਿਹੜੀ ਸਰਕਾਰ ਲੋਕਾਂ ਦੀ ਇੱਛਾਵਾਂ ਅਤੇ ਆਦੇਸ਼ਾਂ ਅਨੁਸਾਰ ਮੂਲ ਮੰਤਰ ਕਾਰਜ ਕਰਦੀ ਹੈ। ਆਮ ਤੌਰ 'ਤੇ ਇਹ ਵੇਖਿਆ ਗਿਆ ਹੈ ਕਿ ਆਮ ਲੋਕ ਕਾਫ਼ੀ ਲੰਬਾ ਸਮੇਂ ਬਾਅਦ ਹੁੰਦੀਆਂ ਹਨ। ਇਸ ਵਿੱਚ ਫਲਸਰੂਪ ਜਨਤਾ ਦਾ ਸਰਕਾਰ 'ਤੇ ਸੰਪਰਕ ਟੁੱਟ ਜਾਂਦਾ ਹੈ ਅਤੇ ਸਰਕਾਰ ਦੇ ਨਿਰਕੁਸ਼ ਹੋਣ ਦੀ ਸੰਭਾਵਨਾ ਉਤਪੰਨ ਹੋ ਜਾਂਦੀ ਹੈ। ਇਸ ਨਾਲ ਲੋਕਤੰਤਰ ਦੀ ਹੋਂਦ ਖਤਰੇ ਵਿੱਚ ਪੈ ਜਾਂਦੀ ਹੈ। ਜਿਹੜੀ ਹਾਲਤ ਦੇ ਵਿੱਚ ਜਨਮਤ ਲੋਕਤੰਤਰੀ ਸਰਕਾਰ ਦੀ ਸਫਲਤਾ ਦਾ ਮੂਲ ਧਾਰ ਬਣ ਜਾਂਦਾ ਹੈ। ਅੱਗੇ ਹੈ ਤੀਜਾ ਪਾਠ ਹੈ ਜਿਹਦੇ ਵਿੱਚ ਫਿਰ ਸ਼ੋਰਟ ਕੁਐਸਚਨ ਆਉਣਗੇ। ਉਹਦੇ ਵਿੱਚ ਹੈ ਸ਼੍ਰੋਮਣੀ ਅਕਾਲੀ ਦਲ ਦੇ, ਭਾਰਤੀ ਜਨਤਾ ਪਾਰਟੀ ਦੀਆਂ 3 ਨੀਤੀਆਂ, ਭਾਰਤੀ ਰਾਸ਼ਟਰੀ ਕਾਂਗਰਸ ਦੀਆਂ 3 ਨੀਤੀਆਂ, ਭਾਰਤੀ ਕਮਿਊਨਿਸਟ ਪਾਰਟੀ ਦੀਆਂ ਨੀਤੀਆਂ ਅਤੇ ਪ੍ਰੋਗਰਾਮ, ਜਨ ਦਲ ਦੀਆਂ 3 ਨੀਤੀਆਂ, ਵਿਰੋਧੀ ਦਲ ਦੀ ਭੂਮਿਕਾ, ਲੋਕਤੰਤਰ ਦੀ ਸਫਲਤਾ ਬਣਾਉਣ ਦੀਆਂ 3 ਸ਼ਰਤਾਂ, ਭਾਰਤੀ ਲੋਕਤੰਤਰ ਦੇ ਵਿੱਚ ਮਹੱਤਵਪੂਰਨ 3 ਵਿਸ਼ੇਸ਼ਤਾਵਾਂ, ਭਾਰਤੀ ਲੋਕਤੰਤਰ ਦਾ ਸਰੂਪ।
ਉੱਤਰ ਹੈ ਸ਼੍ਰੋਮਣੀ ਅਕਾਲੀ ਦਲ ਦਾ ਮੂਲ ਮੰਤਰ। ਸ਼੍ਰੋਮਣੀ ਅਕਾਲੀ ਦਲ ਦੀ ਸਥਾਪਨਾ 1920 ਵਿੱਚ ਹੋਈ। 2 ਸਤੰਬਰ 1974 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਕਾਰਜ ਸੰਮਤੀ ਵਿੱਚ ਇਸ ਦਲ ਦਾ ਇੱਕ ਵਿਧਾਨ ਪ੍ਰਵਾਨ ਕੀਤਾ ਗਿਆ। ਇਸ ਦੇ ਵਿਧਾਨ ਦੇ ਵਿੱਚ ਹੇਠ ਲਿਖੇ ਅਨੁਸਾਰ ਵਰਣਨ ਹੈ। ਗੁਰਦੁਆਰਿਆਂ ਦਾ ਪ੍ਰਬੰਧ ਵਿੱਚ ਸੁਧਾਰ ਅਤੇ ਉਹਨਾਂ ਦੀਆਂ ਸਿੱਖਿਆ ਸੰਭਾਲ ਦਾ ਯਤਨ ਕਰਨਾ, ਸਿੱਖਾਂ ਦੇ ਵਿੱਚ ਇਹ ਵਿਸ਼ਵਾਸ ਬਣਾਈ ਰੱਖਣਾ ਕਿ ਉਹਨਾਂ ਦੇ ਪੱਥ ਨੂੰ ਆਜ਼ਾਦ ਹੋਂਦ ਹੈ, ਗਰੀਬੀ ਅਤੇ ਕਮੀ ਦੇ ਵਿੱਚ ਭੁੱਖਮਰੀ ਨੂੰ ਦੂਰ ਕਰਨਾ ਅਤੇ ਆਰਥਿਕ ਪ੍ਰਬੰਧ ਦੇ ਵਧੇਰੇ ਨਿਆਂਕਾਰੀ ਬਣਾਉਣਾ ਅਤੇ ਗਰੀਬਾਂ ਅਤੇ ਅਮੀਰਾਂ ਦੇ ਫਰਕ ਨੂੰ ਦੂਰ ਕਰਨਾ, ਅਨਪੜ੍ਹਤਾ, ਛੂਆਛੂਤ ਅਤੇ ਜਾਤੀ ਭੇਦਭਾਵ ਨੂੰ ਦੂਰ ਕਰਨਾ, ਸਰੀਰਕ ਅਯੋਗਤਾ ਅਤੇ ਸਿਹਤ ਸੁਰੱਖਿਆ ਦਾ ਉਪਾਅ ਕਰਨਾ। ਭਾਰਤੀ ਜਨਤਾ ਪਾਰਟੀ ਦੀਆਂ ਨੀਤੀਆਂ ਦੇ ਪ੍ਰੋਗਰਾਮ। ਭਾਰਤੀ ਜਨਤਾ ਪਾਰਟੀ ਦਾ ਗਠਨ 6 ਅਪ੍ਰੈਲ 1980 ਨੂੰ ਹੋਇਆ। ਅੱਜ ਵੀ ਇਹ ਭਾਰਤੀ ਦਲ ਨੀਤੀਆਂ ਦਾ ਬੜਾ ਸਰਗਰਮ ਹੈ। ਇਸ ਦਲ ਦੀਆਂ ਨੀਤੀਆਂ ਅਤੇ ਪ੍ਰੋਗਰਾਮ ਦਾ ਵਰਣਨ ਇਸ ਤਰ੍ਹਾਂ ਹੈ। ਧਾਰਾ 1970 ਨੂੰ ਹਟਾਉਣਾ, ਸਮਾਨ ਸਿਵਲ ਕਾਨੂੰਨ ਲਾਗੂ ਕਰਨਾ, ਖੇਤੀਬਾੜੀ ਨੂੰ ਪਹਿਲ ਦੇਣਾ। ਇਹ ਸੀਗੇ ਅੱਜ ਦਾ ਸੈਸ਼ਨ ਜਿਹਦੇ ਵਿੱਚ ਅਸੀਂ ਇਹ ਟੋਪਿਕ ਨੂੰ ਡਿਸਕਸ ਕੀਤਾ ਹੈ। ਇਹਦੇ ਬਾਕੀ ਜਿਹੜੇ ਰਿਮੇਨਿੰਗ ਕੁਐਸਚਨ ਆਂਸਰ ਨੇ ਉਹ ਅਸੀਂ ਇਹਦੇ ਸੈਕਿੰਡ ਪਾਰਟ ਦੇ ਵਿੱਚ ਡੀਲ ਕਰਾਂਗੇ। ਆਈ ਹੋਪ ਤੁਹਾਨੂੰ ਸੈਸ਼ਨ ਵਧੀਆ ਲੱਗਿਆ ਹੋਊਗਾ। ਇਹਦੇ ਵਿੱਚ ਅਸੀਂ ਗੱਲ ਕੀਤੀ ਡੈਮੋਕ੍ਰੇਸੀ ਦੇ ਉੱਤੇ, ਇੰਡੀਆ ਦੀ ਡੈਮੋਕ੍ਰੇਸੀ ਦੇ ਕੀ ਕੀ ਫੇਸਿਸ ਆਏ, ਕਿੰਨੇ ਇਹਦੇ ਵਿੱਚ ਦਲ ਚੱਲਦੇ ਰਹੇ, ਰਾਸ਼ਟਰੀ ਤੌਰ 'ਤੇ ਚੱਲਦੇ ਰਹੇ, ਅਤੇ ਅਸੀਂ ਇਹ ਵੀ ਪੜ੍ਹਿਆ ਵੀ ਕਿਸ ਤਰੀਕੇ ਨਾਲ ਵੋਟਿੰਗ ਦਾ ਰਾਈਟ ਚੱਲਦਾ ਵਾ। ਜਦੋਂ ਸਾਡੇ ਇਹ ਕੁਐਸਚਨ ਆਂਸਰ ਦੇ ਚੈਪਟਰ ਕੰਪਲੀਟ ਹੋ ਜਾਣਗੇ, ਫਿਰ ਮੈਂ ਇੱਕ ਇੱਕ ਪਾਰਟ 'ਤੇ ਜਾਣ ਕੇ ਇੱਕ ਇੱਕ ਚੈਪਟਰ ਦੇ ਕੀ ਆ ਟ੍ਰਾਂਸਲੇਸ਼ਨ ਵੀਡੀਓ ਜਿਹੜੀਆਂ ਨੇ ਉਹ ਅਪਲੋਡ ਕਰੂੰਗਾ ਅਤੇ ਤੁਹਾਨੂੰ ਪੂਰਾ ਚੈਪਟਰ ਐਕਸਪਲੇਨ ਕਰਨ ਦੀ ਕੋਸ਼ਿਸ਼ ਕਰੂੰਗਾ ਵਿਦ ਦੀ ਹੈਲਪ ਆਫ ਅਟਰੈਕਟਿਵ ਪਿਕਚਰਸ, ਤਾਂ ਜੋ ਕਿ ਆ ਤੁਹਾਨੂੰ ਈਜ਼ੀਲੀ ਸਮਝ ਆ ਸਕੇ। ਅਤੇ ਲਾਸਟ ਵਿੱਚ ਇਹੀ ਕਹੂੰਗਾ ਵੀ ਜਿਹੜੇ ਬੱਚਿਆਂ ਨੂੰ ਮੇਰੀਆਂ ਵੀਡੀਓਜ਼ ਪਸੰਦ ਆਉਂਦੀਆਂ ਨੇ ਤਾਂ ਉਹ ਮੇਰੀ ਵੀਡੀਓਜ਼ ਨੂੰ ਲਾਈਕ ਕਰ ਸਕਦੇ ਆ, ਸ਼ੇਅਰ ਕਰ ਸਕਦੇ ਆ ਅਤੇ ਵੱਧ ਤੋਂ ਵੱਧ ਵਿਊਜ਼ ਦੇ ਕੇ ਅਤੇ ਇਹਦੇ ਵਿੱਚ ਪੌਜ਼ ਟਾਈਮ ਨੂੰ ਵਧਾ ਸਕਦੇ ਆ ਅਤੇ ਨਾਲ ਦੀ ਨਾਲ ਤੁਸੀਂ ਇਸ ਤੋਂ ਨੌਲੇਜ ਵੀ ਗੇਨ ਕਰਦੇ ਰਹਿਣਾ। ਥੈਂਕਸ ਅ ਲੋਟ ਵਾਚਿੰਗ ਫੋਰ ਮਾਈ ਸੈਸ਼ਨ।